हेलो जी, प्यार भर सत श्री अकाल जी सारिआं नूं। पहलां तां मैं लोहड़ी दीआं सब नूं, मेरे वीर और भैणां नूं लोहड़ी दीआं बहुत बहुत वधाईआं ने। तां लोहड़ी दी खुशी दे विच अज आपां तुहाडे लई बहुत वधिया रैसिपी लै के आए हां, गुड़ तेल वाली पिन्नी। गुड़ और तेल वाली पिन्नी बनावांगी ते तुहानूं सिखावांगी। जे मेरी वीडियो वधिया लगदी तां वध तों वध लाइक करिआ करो, शेयर करके चैनल जरूर सबसक्राइब। ते आओ देखिए गुड़ वाली पिन्नी किवें बना के आपां खा सकने आं ते किवें आपां सेहत बना सकने आं, ते बहुत ईजी तरीके नाल बन जांदी है। आओ देखिए, सब तों पहलां तां दो पेसी आपां गुड़ दीआं लईआं ने। अब गुड़ जिहड़ा जिन्ना भी लैना आपां चीज़ों के हिसाब नाल लैना, थोड़ा गुड़ ज़्यादा ही हो तो फिर ही चीज़ा स्वाद बनदियां ने। तो सब तो पहले तो आपां सुक्का गुड़ लिया, देखो जो तुसीं गुड़ लैना थोड़ा जिहा वधिया लैना तो देख के लैना वधिया गुड़। कसकास लईए थोड़ी जी, तो अद्धी कौली आपां तेल दी लईए, तो थोड़ी जी आपां मूंगफली लईए, कच्ची मूंगफली है। तो इहनूं आपां भुन के तो सारे उपरों छिलके ला लाँगे। तो आपां एक चम्मच देसी घिओ दे, थोड़ा जिहा घिओ चाहिए सानूं ते मीठा सोडा चाहिए। तो वीडियो स्टार्ट करने से पहले मेरी रिक्वेस्ट है फ्रेंड्स, जो मेरी वीडियो तुम्हें पसंद आई तो वो तो लाइक तो शेयर जरूर करया करो। तो लाइक भी बहुत घट करते हो तो शेयर भी नहीं करते, तो ये बहुत जरूरी है। तो जरूर मेरे चैनल में जुड़ो, चैनल की सपोर्ट करो। तो चलो मैं बनाना शुरू करनी हाँ। सब तो पहला तो आप पैन रख लिया गैस से, गैस ऑन करने जो पैन गर्म होता तो पहले सब तो पहले तो आप मूंगफली भुननी है। मूंगफली भुन के ये छिलके ने जो चंगी तरह उपरों ला लेने साफ करके, ये जी मैं तुम्हें पिन्निया बना ली चीज़ा दिखाइया ने। ये भी तुम जो मर्जी चीज़ा ऐड कर सकते हो, बादाम भी कर सकते हो, काजू वगैरह भी कर सकते हो, फिर जो भी तुम्हें पसंद है। जिन्हें चीज़ा आप पाइया गचके भी बन सकते, तो पिन्निया भी बन सकदियां ने। अपना जो मर्जी गुड़ वाली चीज़ बना के तैयार करा तो बहुत ज़्यादा खाने भी टेस्टी लगती है। तो फ्रेंड्स तुम सब पता है भी गुड़ खाना भी सर्दियों से बहुत जरूरी है, कि खाना भी वधिया होंदा सेहत लई। कि अजक गुड़ का भी मौसम है, ताज़ा गुड़ आ रहा है इंडिया च, तो बहुत ताज़ा गुड़ आ रहा है, तो जरूर तुम भी खाया करो, गुड़ वधिया होंदा। तो ये तुम मैं तेल दस रही, तेल भी सर्दियों लिए बहुत वधिया, तो जो कसकास है कसकस ये भी बहुत वधिया खाने लिए। जो किसी का सिर भी दुखदा हो ते कोई भी जुकाम जुकूम तो वो बहुत वधिया सेव ली कसकत। मैं हर पिन्निया के हर एक चीज़ के जरूर पानी हाँ। देखो मूंगफली अपनी भुज गई है, ज़्यादा नहीं आप भुनिया, देखो उपरले जो छिलके फट गए ना, तो यह मतलब यह चंगी मूंगफली भुज गई। देखो गैस में बंद कर देने, फिर इन गर्म गर्म आप छिलके ला लेने, हाथ ना भी ला सकने आप। एक कपड़ा मैं लिया ठंडा खाने कपड़े में पा के, देखो तो कपड़े के नाल असी मल लैने, मैं तुम दिखाई हाँ। देखो कपड़े न कपड़े दे पा के तो आप इदा करके चौड़ी करके आवे देखियो कपड़े च पा लीए। तो मूंगफली सारे छिलके लत्त जाने इदा ही, आ छिलका सारा लत्त गया आ देख। जो मूंगफली चंगी तरह भुजी हो तो फिर लत्त जाता छिलका जो कोई रह गया तो आप ला लाँगे, एवं करके चंगी तरह सारी साफ कर लेने। आ कपड़े के नाल सारे छिलके लग गए ने, इन झाड़ दें तो इन आप इदा ही छट के ना करके सारी साफ कर लेनी। तो जी दूजे चीज़ा लीतिया भी आप भुन लैनी है, तो हम आप कूंडी च भी कुट सकते हैं थोड़ा जहा मोटा मोटा, जे नहीं तो तुम मशीन के भी कर सकते हो थोड़ा मोटा मोटा, है बिल्कुल पाउडर नहीं बनाना गा, थोड़ा जो जिम्मे अपने तेल ने उदा का ही बरीक करना है। जो चाहो तो तुम साबत भी रख सकते हो, पर बहुत मूंगफली मोटी है ना, देखो किन्ने किन्ने मोटे दाने है ना ये, तो इस करके अपन थोड़े जे बरीक कर लेने मिक्सचर पा के। मैं मिक्सी पीस लेने थोड़े जे मोटे मोटे बच्चे रह गए ने बहुत ही, तो अपन इतने कर लेने प्रेस। हूँ अपन गुड़ में भी बरीक कर लेना, ये तो आप तैयार कर ली, हूँ आप गुड़ में बरीक करके रख लेना। सारी चीज़ों आप पहले भुन लेनी है, हूँ आप भुन लेनी है तेल, दो तीन मिनट लगने तेल भुनन ने, भी भुज के तैयार हो गए ने। देखो एक परात के पा लेनी सारा समान भुन के इकट्ठा करके, तो आप फिर पैन चढ़ा देना कस कस इन्हें भी पा देनी थोड़ी जी एक दो मिनट, दो तीन चीज़ा भुन लैनिया थोड़ी थोड़िया भुजिया चीज़ा स्वाद होंदिया ने, तो एक खाने टेस्टी होंदिया। कस
ਕੇ ਵੀ ਆਪਣੀ ਭੁੱਜ ਗਈ ਕਸਕਾਸ ਵੀ ਗੈਸ ਨੂੰ ਬੰਦ ਕਰ ਦਿੰਦੇ ਹਾਂ ਭੁੱਜ ਕੇ ਤਿਆਰ ਹੋ ਗਈ ਤੁਸੀਂ ਸੌਂਫ ਭੁੰਨ ਕੇ ਇਹਦਾ ਪਾਊਡਰ ਬਣਾ ਕੇ ਪਾਓ ਉਹ ਵੀ ਬਹੁਤ ਵਧੀਆ ਬਣਦੀਆਂ ਬਹੁਤ ਸਵਾਦ ਬਣਦੀਆਂ ਵੀ ਫਿਰ ਜੇ ਕੋਕੋਨਟ ਕੋਈ ਵੀ ਚੀਜ਼ਾਂ ਹੋਰ ਵੀ ਐਡ ਕਰ ਸਕਦੇ ਹੋ ਅੱਜ ਮੈਂ ਤੁਹਾਨੂੰ ਇਹ ਪਿੰਨੀਆਂ ਸਿਖਾ ਰਹੀ ਹਾਂ ਫਿਰ ਮੈਂ ਤੁਹਾਨੂੰ ਇੱਕ ਹੋਰ ਨਵੇਂ ਤਰੀਕੇ ਦੀਆਂ ਸਿਖਾਵਾਂਗੀ ਹਾਂਜੀ ਚੀਜ਼ਾਂ ਭੁੱਜ ਗਈਆਂ ਸਾਰੇ ਭੁੱਜ ਕੇ ਤਿਆਰ ਕਰ ਲਈਆਂ ਗੁੜ ਨੂੰ ਵੀ ਆਪਾਂ ਬਰੀਕ ਕਰ ਲਿਆ ਕੁੱਟ ਕੇ ਕੁੰਡੇ 'ਚ ਅਤੇ ਉਹ ਪੂਰੀਆਂ ਪੇਸੀਆਂ ਨਾ ਜੇ ਪੂਰੀਆਂ ਪੇਸੀਆਂ ਪਾਵਾਂਗੇ ਅਸੀਂ ਤਾਂ ਉਹ ਟਾਈਮ ਬਹੁਤ ਲੱਗਦਾ ਨਾ ਘੁਲਣ 'ਤੇ ਹੁਣ ਆਪਾਂ ਪਾਵਾਂਗੇ ਪੌਣਾ ਕੁ ਚਮਚ ਘਿਓ ਤੁਸੀਂ ਦੇਸੀ ਘਿਓ ਪਾਓ ਦੇਸੀ ਘਿਓ ਦਾ ਬਹੁਤ ਸਵਾਦ ਲੱਗਦਾ ਅਤੇ ਹੁਣ ਆਪਾਂ ਪੇਸੀਆਂ ਗੁੜਦੇ ਜਿਹੜੀਆਂ ਕੁੱਟ ਕੇ ਆਪਾਂ ਪੈਨ ਵਿੱਚ ਪਾ ਦੇਣੀਆਂ ਹੁਣ ਪੈਨ ਨੂੰ ਪਿਘਲਾਉਣਾ ਹੈ ਚੰਗੀ ਤਰ੍ਹਾਂ ਜਦੋਂ ਪਿਘਲ ਗਿਆ ਨਾ ਹਲਕਾ ਬਿਲਕੁਲ ਗੈਸ ਨੂੰ ਸਲੋ ਰੱਖਣਾ ਗੋੜੇ ਗੋੜੇ ਆਪਣਾ ਸਾਰਾ ਪਿਘਲ ਗਿਆ ਤਾਂ ਹੁਣ ਆਪਾਂ ਗੈਸ ਨੂੰ ਥੋੜ੍ਹਾ ਜਿਹਾ ਤੇਜ਼ ਕਰ ਦੇਣਾ ਕੋ ਮੱਠੇ ਸੇਕ ਹੋਏਗਾ ਤਾਂ ਗੋੜ ਹੌਲੀ ਹੌਲੀ ਪਿਘਲ ਕੇ ਤਿਆਰ ਹੋਏਗਾ ਹੁਣ ਆਪਾਂ ਥੋੜ੍ਹਾ ਜਿਹਾ ਗੈਸ ਨੂੰ ਮਾੜਾ ਜਿਹਾ ਤੇਜ਼ ਕਰ ਦਾਂਗੇ ਕਿ ਜਿਹੜਾ ਇਹਨੂੰ ਰਿੱਝਾ ਉਬਾਲਾ ਆ ਜਾਵੇ ਇੱਕਦਮ ਨਾ ਅਤੇ ਜਿਹੜਾ ਗੁੜ ਮਿਲਦਾ ਹੈ ਇਹ ਪੁਰਾਣੇ ਗੁੜ ਨੇ ਨਾ ਇਹ ਨਵੇਂ ਨਹੀਂ ਗੁੜ ਹੈਗੇ ਜਿਵੇਂ ਆਪਣੇ ਇੰਡੀਆ 'ਚ ਕਿੰਨੇ ਵਧੀਆ ਗੁੜ ਮਿਲਣ ਡੇ ਅੱਜ ਕੱਲ੍ਹ ਸੀਜ਼ਨ ਹੈ ਗੁੜ ਦਾ ਨਾ ਅਤੇ ਉਹਦੀ ਚੀਜ਼ ਵੀ ਬਣਾਉਣ 'ਤੇ ਦਿਲ ਕਰਦਾ ਖਾਣ 'ਤੇ ਵੀ ਦਿਲ ਕਰਦਾ ਇਹ ਗੁੜ ਥੋੜ੍ਹੇ ਪੁਰਾਣੇ ਨੇ ਇਹਨਾਂ 'ਚ ਜ਼ਿਆਦਾਤਰ ਮਿੱਠਾ ਸੋਡਾ ਬਹੁਤ ਜ਼ਿਆਦਾ ਪਾਇਆ ਹੁੰਦਾ ਹੁਣ ਆਪਣੇ ਗੁੜ ਪਿਘਲ ਕੇ ਤਿਆਰ ਹੁਣ ਮੈਂ ਤੁਹਾਨੂੰ ਦੁਬਾਰਾ ਚੈੱਕ ਕਰਾਉਂਦੀ ਹਾਂ ਹਾਂ ਦੇਖੋ ਹਾਂ ਦੇਖੋ ਚਲੋ ਹੁਣ ਆਪਣਾ ਬਿਲਕੁਲ ਗੁੜ ਤਿਆਰ ਹੋ ਗਿਆ ਕੜਕ ਆ ਗਈ ਨਾ ਆਵਾਜ਼ ਹੁਣ ਆਪਾਂ ਇਹਦੇ 'ਚ ਮਾੜਾ ਜਿਹਾ ਗੈਸ ਨੂੰ ਬੰਦ ਕਰ ਦੇਣਾ ਬੇਕਿੰਗ ਪਾਊਡਰ ਮਾੜਾ ਜਿਹਾ ਪਾਉਣਾ ਅਤੇ ਨਾਲ ਹੀ ਆਪਾਂ ਸਾਰਾ ਸਮਾਨ ਐਡ ਕਰ ਦੇਣਾ ਗੈਸ ਨੂੰ ਬੰਦ ਕਰਤਾ ਹਾਂਜੀ ਕਿ ਇੰਨਾ ਕੁ ਪਾਉਣਾ ਜ਼ਿਆਦਾ ਨਹੀਂ ਪਾਉਣਾ ਮਾੜਾ ਜਿਹਾ ਅਤੇ ਨਾਲ ਹੀ ਪਾਣੀ ਲਾ ਦੇਣਾ ਨਾਲ ਗੁੜ ਦਾ ਚੇਂਜ ਹੋ ਗਿਆ ਨਾ ਕਲਰ ਹਾਂਜੀ ਮਿੱਠਾ ਸੋਡਾ ਪਾਇਆ ਅਤੇ ਗੁੜ ਫੁੱਲ ਗਿਆ ਅਤੇ ਹੁਣ ਆਪਾਂ ਗੈਸ ਨੂੰ ਬੰਦ ਕੀਤਾ ਹੁਣ ਆਪਾਂ ਇਹਦੇ 'ਚ ਚੀਜ਼ਾਂ ਐਡ ਕਰ ਦੇਣੀ ਜਿਹੜੀ ਆਪਾਂ ਪੀਸੀਆਂ ਹੋਈਆਂ ਨਾਲ ਹੀ ਅੱਜ ਮੈਂ ਫਰੈਂਡਸ ਇਹ ਰਾਤ ਨੂੰ ਨਾ ਲੱਭ ਕੇ ਲਿਆਈ ਹਾਂ ਅਤੇ ਸਾਡੇ ਨਹੀਂ ਮਿਲਦੀ ਹੈਗੀ ਅਤੇ ਮੈਂ ਕੱਲ੍ਹ ਕਿਧਰੇ ਗਈ ਅਤੇ ਉੱਥੇ ਮੈਨੂੰ ਲੱਭੀ ਅਤੇ ਉੱਥੇ ਮੈਂ ਲਿਆਈ ਮੈਂ ਕਿਹਾ ਆਪਣੇ ਇੰਡੀਆ 'ਚ ਪਰਾਤਾਂ 'ਚ ਸਟੀਲ ਦੀਆਂ ਚੱਲਦੀਆਂ ਨੇ ਹੁਣ ਆਪਾਂ ਇਹਦੀ ਜੋ ਮਰਜ਼ੀ ਗੱਚਕ ਵੀ ਬਣਾ ਸਕਦੇ ਹਾਂ ਹਰ ਚੀਜ਼ ਬਣਾ ਸਕਦੇ ਹਾਂ ਗੱਚਕ ਬਣ ਜਾਏ ਰਿਓੜੀਆਂ ਜੋ ਵੀ ਚੀਜ਼ ਤੁਸੀਂ ਚਾਹਣੀ ਹੈ ਉਹੀ ਤੁਸੀਂ ਬਣਾ ਸਕਦੇ ਹੋ ਲੱਡੂ ਵੀ ਹਰ ਇੱਕ ਚੀਜ਼ ਬਣ ਜਾਂਦੀ ਇਹਦੀ ਕਹਤਾਂ ਗੈਸ ਨੂੰ ਬੰਦ ਕਰਤਾ ਆਪਾਂ ਗੈਸ ਦੇ ਥੱਲੇ ਲਾ ਲਿਆ ਅਤੇ ਹੁਣ ਆਪਾਂ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਸਾਰਾ ਮਿਕਸਚਰ ਮਿਲਾ ਲੈਣਾ ਅਤੇ ਇਹ ਦੇਸੀ ਘਿਓ ਪਿਆ ਥੋੜ੍ਹਾ ਜਿਹਾ ਇਹ ਵੀ ਪਾ ਦਾਂਗੀ ਥੋੜ੍ਹੀ ਜਿਹੀ ਪਿੰਨੀ ਦੀ ਜਿਹੜੀ ਚਮਕ ਆਏਗੀ ਚੰਗੀ ਤਰ੍ਹਾਂ ਇਹ ਇੱਕਦਮ ਨਾਲੋ ਨਾਲ ਹੀ ਸਾਨੂੰ ਬਣਾਉਣੀਆਂ ਪੈਣੀਆਂ ਫਟੋ ਫਟ ਇਹ ਫਿਰ ਤੁਹਾਨੂੰ ਪਤਾ ਠੰਡਾ ਹੋ ਕੇ ਅਤੇ ਜੰਮ ਜਾਂਦਾ ਹੁਣ ਆਪਾਂ ਇਹਨੂੰ ਗਰਮ ਗਰਮ ਨੂੰ ਪਿੰਨੀ ਨੂੰ ਬਲ ਲੈਣੀ ਛੋਟੀ ਛੋਟੀ ਬਣਾਉਣੀ ਵੱਡੀਆਂ ਬਣਾਉਣੀਆਂ ਤੁਹਾਡੀ ਆਪਣੀ ਮਰਜ਼ੀ ਹੈ ਆ ਤਿਲ ਰੱਖੇ ਨੇ ਥੋੜ੍ਹੇ ਜਿਵੇਂ ਆ ਤਿਲ ਨੂੰ ਆਪਾਂ ਉੱਪਰ ਲਾ ਸਕਦੇ ਐਵੇਂ ਨਾ ਲਾ ਕੇ ਤਿਲ ਉੱਪਰ ਲਗਾ ਦੇਣੇ ਨੇ ਥੋੜ੍ਹੇ ਥੋੜ੍ਹੇ ਛੋਟੇ ਛੋਟੇ ਬਣਾਉਣੇ ਕਿਉਂਕਿ ਛੋਟੇ ਛੋਟੇ ਖਾਣ ਵਾਸਤੇ ਨੇ ਜਿੱਦਾਂ ਆਪਾਂ ਰੋੜੀ ਜ਼ਿਆਦਾ ਨਹੀਂ ਇਹਨੂੰ ਬਣਾਉਣੇ ਵੱਡੇ ਫਿਰ ਖਾਣ ਨਹੀਂ ਹੁੰਦੇ ਨਾ ਇਹ ਗਰਮ ਗਰਮ ਫਟੋ ਫਟ ਬਣੇ ਅਤੇ ਫਿਰ ਇਹ ਇੱਕਦਮ ਭੁਰ ਜਾਂਦੀਆਂ ਨੇ ਨਾਲ ਟਾਈਟ ਹੋ ਜਾਂਦੀਆਂ ਨਾ ਦੇਖ ਲਓ ਸਾਰੇ ਆਪਾਂ ਬਣਾ ਕੇ ਤਿਆਰ ਕਰ ਲਈਆਂ ਨੇ ਇਹ ਜਿਹੜੀਆਂ ਥੋੜ੍ਹੇ ਜਿਹੇ ਤਿਲ ਰਹਿ ਗਏ ਨੇ ਕਹਿੰਦੀ ਆਪਾਂ ਇੱਦਾਂ ਛੋਟੀ ਛੋਟੀਆਂ ਵੀ ਬਣਾ ਸਕਦੇ ਹਾਂ ਜਿਹੜੇ ਰੋੜੀਆਂ ਨੇ ਉਹ ਤਾਂ ਘਰ ਦੇ ਦੋ ਚਾਰ ਚੀਜ਼ ਹੁਣ ਫਿਰ ਬਣਾਉਣੀਆਂ ਪੈਂਦੀਆਂ ਕਿਉਂਕਿ ਉਹ ਜਲਦੀ ਸੁੱਕ ਜਾਂਦੀਆਂ ਜਲਦੀ ਜਲਦੀ ਤਿਆਰ ਕਰਨੀਆਂ ਪੈਂਦੀਆਂ ਇਸ ਹਿਸਾਬ ਨਾਲ ਦੇਖੋ ਆਪਾਂ ਗੁੜ ਔਰ ਤਿਲ ਵਾਲੇ ਸਾਰੇ ਲੱਡੂ ਬਣਾ ਕੇ ਤਿਆਰ ਕਰ ਲਏ ਜਿਹੜੇ ਤਿਲ ਰਹਿ ਗਏ ਨੇ ਆਪਾਂ ਵਿੱਚੇ ਪਾ ਲੈਂਦੇ ਹਾਂ ਭੁੱਜੇ ਹੋਏ ਨੇ ਵੀਡੀਓ ਦੇਖ ਕੇ ਜ਼ਰੂਰ ਬਣਾਇਓ ਟਰਾਈ ਕਰਿਓ ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਉਂਦੀ ਤਾਂ ਲਾਈਕ 'ਤੇ ਲਾਈਕ ਬਹੁਤ ਘੱਟ ਕਰਦੇ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ
ਦੇਖ ਲਓ ਪਿੰਨੀਆਂ ਬਣ ਕੇ ਆਪਣੀਆਂ ਤਿਆਰ ਹੋ ਗਈਆਂ ਨੇ, ਬਹੁਤ ਵਧੀਆ ਬਣੀਆਂ ਅਤੇ ਖਾਣ ਨੂੰ ਬੜੀਆਂ ਸਵਾਦ ਨੇ, ਟੇਸਟੀ ਬਣੀਆਂ ਨੇ ਇਹ ਪਿੰਨੀਆਂ ਨੇ। ਤੁਸੀਂ ਜਿਹੜੀ ਬਣਾਈਆਂ ਨੇ ਰਾਤ ਨੂੰ ਦੁੱਧ ਨਾਲ ਤੁਸੀਂ ਖਵਾ ਸਕਦੇ ਹੋ। ਇਹ ਸੁੱਕੀਆਂ ਪਿੰਨੀਆਂ ਬਣੀਆਂ ਅੱਧੀਆਂ, ਹਾਂ ਦੇਖੋ ਕੜਕ ਪਿੰਨੀ ਬਣੀ ਹੈ। ਇਹਨਾਂ ਦੇ ਉੱਪਰ ਮੈਂ ਤੇਲ ਨਹੀਂ ਲਾਏ, ਇਹਨਾਂ ਦੇ ਉੱਪਰ ਮੈਂ ਤੇਲ ਲਾਏ ਹੋਏ ਨੇ। ਆਹ ਦੇਖੋ ਇਹਦਾ ਥੋੜ੍ਹਾ ਰੰਗ ਚੇਂਜ ਹੈ, ਆਹ ਪਿੰਨੀਆਂ ਦਾ, ਅਤੇ ਇਹਦਾ ਰੰਗ ਥੋੜ੍ਹਾ ਫਿੱਕਾ ਹੈ ਕਿਉਂਕਿ ਇਹਦੇ ਤੇਲ ਲੱਗੇ ਹੋਏ ਨੇ ਭੁੱਜੇ। ਅਤੇ ਖਾਣ ਨੂੰ ਇਹ ਬਹੁਤ ਜ਼ਿਆਦਾ ਸਵਾਦ ਹੁੰਦੀ ਹੈ, ਰੋਟੀ ਤੋਂ ਬਾਅਦ ਤੁਸੀਂ ਵੀ ਖਾ ਸਕਦੇ ਹੋ, ਮਿੱਠਾ ਜਦੋਂ ਖਾਣਾ ਵੀ ਥੋੜ੍ਹਾ ਬਹੁਤਾ। ਅਤੇ ਜ਼ਰੂਰ ਤੁਸੀਂ ਫਰੈਂਡਸ ਬਣਾਇਓ ਅਤੇ ਖਾਇਓ। ਜੇ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਅਤੇ ਇੱਕ ਮਿੰਟ ਕਰਕੇ ਇੰਨਾ ਕੁ ਜ਼ਰੂਰ ਦੱਸਿਆ ਕਰੋ ਕਿ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ, ਜੇ ਤੁਹਾਡੇ ਘਰਦਿਆਂ ਨੂੰ ਪਸੰਦ ਆਈ ਆ। ਅਤੇ ਫਿਰ ਤੁਸੀਂ ਲਾਈਕ ਜ਼ਰੂਰ ਕਰਨਾ, ਲਾਈਕ ਨਾ ਭੁੱਲਿਆ ਕਰੋ।